अस्सलाम वालेकुम। आज असं पंजीरी बना रहे हैं, बिल्कुल सिंपल जी। पंजीरी जड़ी चीज़ों के असन बदाम, कैशू, पिस्ता, कसकास, तिली, कोकोनट पाउडर बने हैं, आटा, ब्राउन शुगर है, तो नाल शक्कर है, दो मिक्स है। बिस्मिल्लाह करने हैं, बनाने हैं। पहले थोड़ा बटर पासा, बिस्मिल्लाह। बटर थोड़ा मेल्ट कर सूँ, गैस पर रखे पहले। बटर मेल्ट हो गया, गैस मुक्का कर सूँ। ये त्रै चीज़ा इन्हें थोड़ा सेक लो, गैस थोड़ा जब तक कर सकते हैं, ज़्यादा नहीं मोटी मोटी अभी। तकरीबन 10 से 15 मिनट में कुक हो जाएगा, तो जल्दी से क्लोज। तकरीबन 100 ग्राम के ऊपर केशू भी इसी तरह ना, पिस्ता भी 100 ग्राम के ऊपर, 100 ग्राम खसखस पासा, 200 ग्राम जी है ना दी पानी है तिली। केशू थोड़े थोड़े ब्राउन होने लगे, दो त्रै मिनट रुकना सौ, फिर इन्हें थोड़े छोटे कर सौ। तकरीबन उठी के मेवे इन्हें फिर इन्हें लेते रख सौ। मथा गैस
ध्यान रखो कि तिल ही सड़े ना, बहुत ज़्यादा सेक ना लगाओ। 5 मिनट भी बहुत पूजने का। तकरीबन 5 मिनट भुनी है सूजी। गैस उतना मठा ही टिक गया। इसकी तकरीबन 5 मिनट ही कौन सा निकल दिए। इसकी होगा सा कोकोनट है, इसकी थोड़ा सेक लो। फिर सेक लोने में मतलब है कि थोड़ा मतलब है फुली नहीं पैनी चाहिए, काफ़ी टाइम रखो, खराब नहीं होनी चीज़। वैसे खराब हो जाएंगी चीज़ें, जो है कुछ चीज़ें इसको कच्ची चीज़ पर छोड़ो। पहले थोड़ा बासन गैस थोड़ा बसा बटर गर्म करने आटा बसा आटा तकरीबन इस प्लेटा पे ही होना पौधा तो उपर ही पैना। गैस मठा ही रहने आटा तकरीबन आधा घंटा कुछ ही मठे मठे ਇਹ ਜਿਹੜਾ ਗਰੋਨ ਹੋ ਰਿਹਾ ਸੀ ਉਸ ਨਾਲ ਫਿਰ ਪੰਜੀਰੀ ਬਣ ਸੀ। ਆਟਾ ਨੋਰਮਲ ਅਸਾਂ ਜਿਹੜਾ ਰੋਟੀ ਖਾਣੇ ਆ ਉਹ ਆਟਾ ਹੈ, ਨਾ ਲੱਗੇ ਉਸ ਨਾਲ ਪੰਜੀਰੀ। ਹੁਣ ਤਕਰੀਬਨ 10 ਮਿੰਟ ਹੋ ਗਏ ਮੈਂ ਭੁੰਨੇ ਹੋ, ਬਟਰ ਥੋੜ੍ਹਾ ਪਾਇਆ ਸੀ, ਹੁਣ ਬਾਕੀ ਨਾ ਬਟਰ ਬਸ ਹੁਣ ਪਹਿਲੇ ਬਟਰ ਬਣੇ ਨੇ ਮਤਲਬ ਬਣਾ ਆਟਾ ਸਹੀ ਤਰ੍ਹਾਂ ਭੁੱਜੀ ਜਾਣਾ। ਜਿਸ ਤਰ੍ਹਾਂ ਮਠਾ ਆਟਾ ਕੋਈ ਇਸੇ ਤਰ੍ਹਾਂ ਨਾਈਸ ਹੋਣਾ।
इक्की टिक्की जी मैं कट्टी है पहले तो बूहे वाले यूज हो गई है। जे और चाहिए तो बस हाले फिलहाल इसने इस बटर वाले थोड़ा और है बाकी वो थोड़ी देर तो बहुत बस बटर मेल्ट हो गया जो मैं पाया क्या पूरी टिक्की हुई थी बटर और सका इस और थोड़ा पाना पड़ता है क्यों मेवे बेसन पूरी टिक्की पे ही है हूँ जो जरूरत हो बस और पहले इसकी चुनने इसे बटर आटा मठा मठा भुजन लगे कैशू पिस्ते की इसकी ग्राइंड करने हैं थोड़ा सोचा कि थोड़ा बहुत ग्रैंड ना लें और मशीन जी है बहुत तेज है वो कर लगी है चैन साहब तो कोशिश की है बहुत ज़्यादा पॉट में बना तिली आखने बजाय कसकास आखने पर यह कसकास में साइज बनी हुई है जिस तरह कसकास है सारा तिली है
तो बस कास की कोई जरूरत ग्राइंड कर लेना। इसने जिस तरह लगना आटा इसकी अलग थोड़ा और फट चाहिए ना, क्योंकि बाकी ने जो चीज़ें बस आना फिर इतना ज़्यादा ग्रीसी नहीं होना। अद्धी टिक्की और बड़ी है सो इतनी आटे बिच डेढ़ टिक्की बटर भी पेगी। Thank you.
ਲਿਬਾਸਾਂ ਸ਼ੂਗਰ ਬਰਾਊਨ ਸ਼ੂਗਰ ਅਤੇ ਸ਼ੱਕਰ ਦੋਏ ਇੱਕ ਕੱਪ ਪਾਉਣੇ ਆ ਜੇ ਮਿੱਠਾ ਥੋੜ੍ਹਾ ਆਇਆ ਫਿਰ ਹੋਰ ਪਾਸਾਂ ਮਿਕਸ ਕਰ ਲੱਗੇ ਹਾਂ ਕੈਸੇ ਬਹੁਤ ਕਰੀ ਛੱਡਦੇ ਹਾਂ ਸਹੀ ਕਰੀ ਮਿਕਸ ਕਰਨਾ ਹੈ ਜੇ ਇਸ ਵਿੱਚ ਬਟਰ ਥੋੜ੍ਹਾ ਆਇਆ ਤਾਂ ਅਸਾਂ ਹੋਰ ਐਡ ਕਰਸਾਂ ਤਾਂ ਦਿਸਣਾ ਠੀਕ ਹੈ ਬਨਾਸਾਂ ਇਸਨੇ ਬਹੁਤ ਗੋਲੇ ਨਿੱਕੇ ਨਿੱਕੇ ਬਨਾਸਾਂ ਜੇ ਸਹੀ ਬਣੀ ਗਏ ਫਿਰ ਠੀਕ ਹੈ ਨਹੀਂ ਤਾਂ ਥੋੜ੍ਹਾ ਜਿਹਾ ਬਟਰ ਹੋਰ ਪਾਈ ਸਕਦੇ ਹਾਂ ਪਹਿਲੇ ਅਸਾਂ ਚੱਕਸਾਂ ਥੋੜ੍ਹੀ ਸ਼ੂਗਰ ਠੀਕ ਹੈ ਜਾਂ ਜੇ ਸ਼ੂਗਰ ਘੱਟ ਹੈ ਤਾਂ ਅਸਾਂ ਥੋੜ੍ਹੀ ਹੋਰ ਪਾਸਾਂ ਠੀਕ ਹੈ ਦਰਮਿਆਨੀ ਹੈ ਉਸ ਤੋਂ ਜ਼ਿਆਦਾ ਜਿਹੜੀ ਖਾਣੇ ਵਾਲੇ ਬੰਦੇ ਨੂੰ ਪਾਈ ਸਕਦੇ ਹਾਂ ਸਾਰੇ ਪਾਸਾ ਠੀਕ ਹੈ ਜਿੱਥੇ ਪਾਈਏ ਕਿਉਂਕਿ ਸਭ ਹੈ ਨਹੀਂ ਦਰਮਿਆਨੀ ਰਹੇਗਾ ਤਾਂ ਉਹ ਠੀਕ ਰਹਿੰਦੀ ਹੈ ਉਸ ਕੀ ਹੁਣ ਥੋੜ੍ਹੀ ਦੇਰ ਅਸਾਂ ਰਹਿੰਦੇ ਸਾਂ ਠੰਡੀ ਉਸੀ ਕਿਉਂਕਿ ਗਰਮ ਚ ਉਹ ਸੀਗੇ ਸਾਥ ਮਾਰ ਹੀ ਨਾ ਸਕਦੇ ਫਿਰ ਇਸ ਲੰਗੂ ਮੇਰੀ ਮਾਂ ਨੇ ਟਰਾਈ ਕਰਨੀ ਹੈ ਆਪਣੀ ਮਰਜ਼ੀ ਇਸ ਤਰ੍ਹਾਂ ਹੀ ਖਾਈ ਸਕਦੇ ਹੋ ਅਤੇ ਗੋਲੇ ਬਣਾਉਣਾ ਚਾਹੁੰਦੇ ਹੋ ਥੋੜ੍ਹੇ ਉਹ ਵੀ ਬਣਾ ਸਕਦੇ ਹੋ ਟਰਾਈ ਕਰ ਸਕਦੇ ਅਤੇ ਛੱਬੀ ਗੰਦਾ ਸਾ 15 ਮਿੰਟ ਹੋ ਗਿਆ ਅੱਛਾ ਅਸਾਂ ਡੇਢ ਟਿੱਕੀ ਬਾਈ ਸੀ ਬਾਈ ਆਟਾ ਠੀਕ ਰਿਹਾ ਸੀ ਪਰ ਵਿਸਨੇ 'ਚ ਪਤਾ ਲੱਗਣਾ ਸੀ ਜੇ ਮੈਂ ਇਸ ਤਰ੍ਹਾਂ ਕਰਨੀ ਸਾਂ ਤਾਂ ਨਹੀਂ ਸੀ ਆਉਣਾ ਗੋਲਾ ਨਹੀਂ ਸੀ ਬਣਨਾ ਫਿਰ ਅਸਾਂ ਅੱਧੀ ਜਿਹੜੀ ਰਹਿਣੀ ਸੀ ਟਿੱਕੀ ਉਹ ਵੀ ਪਾਈ ਛੋੜੀ ਹੈ ਅਤੇ ਹੁਣ ਬਸ ਸਾਗੀ ਸਾਗੀ ਨੂੰ ਕੋਈ ਨਹੀਂ ਯਾਦ ਰਹੀ ਇਹ ਪਾਣੀ ਸੀ ਇਹ ਪਾਉਣ ਲੱਗਿਆ ਮਿਕਸ ਕਰਨ ਲੱਗਿਆ ਇਸ ਨਾਲ ਮਿਠਿਆਸ ਹੋਰ ਹੋ ਗਿਆ ਸੀ ਮਿੱਠੇ ਨਹੀਂ ਇਤਨੀ ਜ਼ਰੂਰਤ ਨਹੀਂ ਹੋਣ ਲੱਗੀ ਹੋਰ ਕੱਪ ਪਾਏ ਹਨ ਮੈਂ ਸ਼ੱਕਰ ਅਤੇ ਬਰਾਊਨ ਸ਼ੂਗਰ ਪਾਈ ਸੀ ਗੈਸ ਸਟਿਲ ਬੰਦ ਹੈ ਇਸਨੇ ਆਪਣੀ ਦਰਮਿਆਸ਼ ਹੈ ਸਾਗੀ ਕੀ ਤਾਂ ਵੈਸੇ ਵੀ ਐਕਸਟਰਾ ਸੇਕ ਨਹੀਂ ਚਾਹੀਦਾ ਹੁਣ ਇਸ ਤਰ੍ਹਾਂ ਕਰਸਾਂ ਥੋੜ੍ਹਾ ਸਾ ਆਟਾ ਇਹ ਭੁਜਿਆ ਜਿਹੜਾ ਮਿਕਸ ਚੀਜ਼ਾਂ ਹੋਣਗੀਆਂ ਥੋੜ੍ਹਾ ਕੱਢੀ ਕਿਣਸਾਂ ਅਸਾਂ ਥੋੜ੍ਹਾ ਡਿਫਰੈਂਟ ਕਰਸਾਂ ਆਟਾ ਕੱਢਣੇ ਆ ਥੋੜ੍ਹਾ ਇਸਨੇ ਸਾਰੀਆਂ ਚੀਜ਼ਾਂ ਮਿਕਸ ਹੋਈਆਂ ਸ਼ੂਗਰ ਵੀ ਮਿਕਸ ਹੋਈ ਹੈ ਬਾਕੀ ਚੀਜ਼ਾਂ ਵੀ ਬਰਾਊਨ ਸ਼ੂਗਰ ਅਤੇ ਸ਼ੱਕਰ ਦੋਵੇਂ ਚੀਜ਼ਾਂ ਪਈਆਂ ਮਠਿਆਸ ਵਾਸਤੇ ਇਸਨੇ ਚੁਣ ਅਸਾਂ ਬਾਸਾਂ ਖੱਜੀ ਅਤੇ ਬਾਈ ਕਿਆ ਕਰੇ ਇਹਨਾਂ ਨੇ ਬਾਲ ਬਣਾ ਸਾਂ ਮਿਕਸ ਕਰੀਏ ਬਾਇਆ ਬਣਾ ਕੇ ਬਣੇ ਖੱਜੀ ਅਸਾਂ ਇਸ ਕੀ ਬਿਸਮਿਲਲਾ ਕਰਨੇ ਆ ਮਿਕਸ ਕਰਨੇ ਆ ਓਬਵੀਅਸਲੀ ਅਗੇ ਗਰਮ ਹੈ ਕਾਫੀ ਦੇਰ ਹੋਈ ਗਈ ਹੈ ਗੈਸ ਬੰਦ ਹੋਈ ਹੈ ਪਰ ਫਿਰ ਵੀ ਆਟਾ ਅਲੱਗ ਕਰਨ ਦਾ ਥੋੜ੍ਹਾ ਜਿਹਾ ਆਟਾ ਉੱਤੇ ਸੀ
ਬਾਕੀ ਮੈਂ ਜਿਹੜਾ ਰਹਿਣਾ ਇਹ ਹੁਣ ਇਸ ਤਰ੍ਹਾਂ ਨਾਲ ਖਾਸਾ ਥੋੜ੍ਹਾ ਘਰ ਲੱਗੇ ਗਰਮੀਆਂ ਸ਼ੇ ਥੋੜ੍ਹਾ ਜਿਹਾ ਮਤਲਬ ਗਰਮ ਹੋ ਸੀ ਤਾਂ ਉੱਤੇ ਹੀ ਆਪਸ ਜੁੜੇ ਨਾ ਸੀ ਬਾਲ ਬੰਸਨ ਅਸਾਂ ਇੱਕ ਟਰਾਈ ਕਰਨੇ ਜਿਤਨੀ ਅਸਾਂ ਬਣਾਈ ਹੈ ਪੰਜੀਰੀ ਉਸਨੇ ਮੁਤਾਬਕ ਦੋ ਜਿਹੜੀਆਂ ਨਾ ਮਾੜੇ ਹਿਸਾਬੇ 'ਚ ਡੇਢ ਲੱਗਿਆ ਬਟਰ ਪਰ ਦੋ ਪੇਜ ਲਈਆਂ ਨੇ ਕਿਉਂਕਿ ਜ਼ਿਆਦਾ ਚੀਜ਼ਾਂ ਸਨ ਜਿਵੇਂ ਬਦਾਮ ਪਿਸਤੇ ਉਸਨੇ ਵਜ੍ਹਾ ਤੋਂ ਦੋ ਫਿਰ ਬਣੀਆਂ ਪਈਆਂ ਥੋੜ੍ਹਾ ਜਿਹਾ ਬਟਰ ਵੀ ਜ਼ਿਆਦਾ ਰਹਿਤ ਹੈ ਪਿੰਨੀਆਂ ਬਣਨੀਆਂ ਇਸ ਤਰ੍ਹਾਂ ਨਾਲ ਮਿੱਠਾ ਇਸ ਤਰ੍ਹਾਂ ਜ਼ਿਆਦਾ ਨਹੀਂ ਆਉਣਾ ਥੋੜ੍ਹੀ ਜਿਹੀ ਸਾਗ ਵੀ ਬਾਈ ਹੈ ਇਸ ਵਿੱਚ ਖੱਜੀ ਵੀ ਪਈ ਹੈ ਥੋੜ੍ਹੀ ਅਸਾਂ ਬੱਕ ਕਰੀ ਹੋਈ ਹੈ ਸਾਗੀ ਵਾਲੀ ਬੱਕ ਹੈ ਅਤੇ ਇਸ ਵਿੱਚ ਜਿਹੜੀ ਖੱਜੀ ਅਤੇ ਸਾਗੀ ਦੋਵੇਂ ਪਈਆਂ ਜਿਹੜੀਆਂ ਪਿੰਨੀਆਂ ਬਣਾਉਣ ਲੱਗੀਆਂ ਅਸਾਂ ਅਤੇ ਬਾਕੀ ਨੇ ਮੇਰੀ ਅਤੇ ਜਿਹੜਾ ਸਾਂ ਵੀ ਕੁਦਰਾ ਮਤਲਬ ਹੈ ਸਰਦੀਆਂ ਜ਼ਿਆਦਾ ਸਰਦੀ ਲੱਗਿਆ ਇੱਕ ਇਹ ਚਾਹੀਦਾ ਨਾਲ ਦੁੱਧ ਹੀ ਨਹੀਂ ਨੋ ਜਾਂ ਚਾਹ ਜਾਂ ਕਾਫੀ ਪੀ ਕੇ ਨੋ ਗਰਮਿਆਸ਼ ਬਹੁਤ ਹੋ ਜਾਂਦੀ ਹੈ ਕਿਉਂਕਿ ਗਰਮ ਚੀਜ਼ਾਂ ਅਸੀਂ ਬਾਹਰ ਪਈਆਂ ਸੋ ਤੱਕੀਆਂ ਉਹ ਸਨ ਜਿਹੜਾ ਤੱਕ ਸੋਲਾ ਅਤੇ ਅੰਦਾਜ਼ਾ ਲਾਈ 300 ਬਹੁਤ ਜ਼ਿਆਦਾ ਵੀ ਚੰਗੀ ਹੋਣੀ ਕਿਉਂਕਿ ਗਰਮ ਇਸ ਵਿੱਚ ਕਿਹੜੀ ਵੀ ਪਈ ਹੈ ਖਸਖਾਸ ਵੀ ਪਈ ਹੈ ਬਦਾਮ ਪਿਸਤਾ ਕੇਸ਼ੂ ਹੱਥਾਂ ਨੇ ਮਸਲ ਇਸ ਤਰ੍ਹਾਂ ਸਹੀ ਹੋਣ ਲੱਗੇ ਜਿਸਨੇ ਹੱਥ ਨੇ ਸਹੀ ਕੰਮ ਕਰਨਾ ਹੈ ਉਹ ਇਹ ਜੀ ਜੋਬ ਕਰੇ ਨਾਲ ਐਕਸਰਸਾਈਜ਼ ਨਾਲ ਹੋਰ ਕੰਮ ਮਤਲਬ ਹੈ ਚੀਜ਼ਾਂ ਬਣੀ ਜਾਣੀਆਂ ਸਰਦੀ 'ਚ ਵੀ ਬਚੀ ਜਾ ਸੋ ਨਾਲ ਹੱਥਾਂ ਦੀ ਐਕਸਰਸਾਈਜ਼ ਵੀ ਜਾ ਸੋ ਗਰਮ ਚੀਜ਼ਾਂ ਖਾ ਸਕਦੇ ਪਿੰਨੀਆਂ ਬਣੀ ਗਈਆਂ ਨੇ ਇਹ ਖਜੂਰਾਂ ਦੀਆਂ ਇਹ ਨੌਰਮਲ ਪਨੀਰੀ ਇਸਨੇ ਵਿੱਚ ਸਾਗ ਵੀ ਹੈ ਬਾਕੀ ਨੇ ਬਦਾਮ ਕੇਸ਼ੂ ਤਿੱਲੀ ਖਸਖਾਸ ਆਟਾ ਬਟਰ ਸ਼ੂਗਰ ਯਾਨੀ ਕਿ ਸ਼ੱਕਰ ਤਾਂ ਬਰਾਊਨ ਸ਼ੂਗਰ ਪਈ ਹੈ ਦੋ ਮਿਕਸ ਪਈ ਹੈ ਬਿਸਮਿਲ੍ਲਾ ਕਰਨੇ ਆ ਪਹਿਲੇ ਪਨੀਰੀ ਨੂੰ ਨਾਇਸ ਹੈ ਨਾ ਜ਼ਿਆਦਾ ਮਿੱਠਾ ਜੇ ਇਸ ਜ਼ਿਆਦਾ ਚਾਹੀਦਾ ਤਾਂ ਕਿਹਾ ਸੀ ਕਿਤੇ ਕਿ ਮੈਂ ਬਾਈ ਹੈ ਸ਼ੂਗਰ ਤਾਂ ਇਸ ਤੋਂ ਜ਼ਿਆਦਾ ਵੀ ਕਰ ਸਕਣਾ ਪਰ ਮੀਡੀਅਮ ਠੀਕ ਹੈ ਮਾਸ਼ਾਅੱਲਾ ਠੀਕ ਹੈ ਪਸੰਦ ਆਈ ਹੈ ਤਾਂ ਦੱਸਿਆ ਸਾਨੂੰ ਹੁਣ ਚਾਹੁੰਦੇ ਹਾਂ ਤਿੰਨੀ ਨਾਲ ਵਾਰੀ ਆਈ ਹੈ ਖਜੂਰਾਂ ਨੇ ਵਜਾ ਤੂੰ ਤੱਕੋ ਕਿਤਨੀ ਸੋਹਣੀ ਬਣੀ ਹੈ ਹੁਣ ਚੱਖਣੇ ਹਾਂ ਇਸਕੀ ਮਾਸ਼ਾਅੱਲਾ ਨਾਇਸ ਹੈ ਤੁਸਾਂ ਟਰਾਈ ਕਰੀਏ ਤੱਕਿਆ ਓਕੇ ਥੈਂਕ ਯੂ ਵੀਡੀਓ ਤੱਕਿਆ ਲਾਈਕ ਕੀਤੀ ਹੈ ਤਾਂ ਦੱਸਿਆ ਦਾ ਫੇਸ